ਹੱਡਾਂ ਵਿੱਚ ਮੇਰਿਆਂ ਹੱਡਾਂ 'ਚ ਪਾਣੀ ਤੇ ਤੇਰਿਆਂ 'ਚ ਕਿਤੇ ਤੇਰੀਆਂ ਨਾੜਾਂ 'ਚ ਦੁੱਧ ਫਿਰਦਾ ਨਾ ਤੇਰੇ ਦੁੱਧ ਜਾਂ ਸਾਡੇ ਪਾਣੀ ਨਹੀਂ ਅਸੀਂ ਸ਼ੂਦਰ ਹੋ ਗਏ ਤੇ ਤੂੰ ਬ੍ਰਾਹਮਣ ਹੋ ਗਿਆ ਐਂ ਕਿਵੇਂ ਆ ਸੁਣ ਲਿਓ ਜੀ ਇੱਕ ਵਾਰੀ ਧਿਆਨ ਨਾਲ ਹਾਂਜੀ ਘਰ ਗੁਵਾਸ ਮੈਂ ਕੁਲ ਨਹੀਂ ਜਾਂਦੀ ਬ੍ਰਹਮ ਬਿੰਦ ਤੇ ਸਭ ਉਤਪਾਤੀ ਪਰਮਾਤਮਾ ਨੇ ਸਾਰੇ ਪੈਦਾ ਕੀਤੇ ਆ ਮਾਂ ਦੇ ਢਿੱਡ ਵਿੱਚ ਕੋਈ ਕੁਲ ਜਾਂ ਜਾਤੀ ਨਹੀਂ ਹੁੰਦੀ ਮਾਂ ਦੇ ਢਿੱਡ ਵਿੱਚ ਕੁਲ ਜਾਤੀ ਨਹੀਂ ਹੁੰਦੀ ਇਹ ਤੇ ਬੰਦੇ ਨੇ ਬਣਾਈਆਂ ਮੁੜ ਬਾਅਦ ਚ ਬਣਾਈਆਂ ਅੱਗੇ ਸੁਣਿਓ ਕਹੋ ਰੇ ਪੰਡਤ ਬਾਮਨ ਕਬ ਕੇ ਹੋਏ ਬਾਮਨ ਕਹਿ ਕਹਿ ਜਨਮ ਮਤ ਖੋਏ ਉਹ ਭਾਈ ਤੂੰ ਦੱਸ ਕਦੋਂ ਦਾ ਬਾਮਣ ਵੱਡਾ ਬਣ ਗਿਆ ਤੇ ਐਵੇਂ ਹੰਕਾਰ ਕਰਕੇ ਬਾਮਣ ਬਾਮਣ ਕਹਿ ਕੇ ਮਾਨ ਨਾ ਕਰ ਆਪਣਾ ਜਨਮ ਖਰਾਬ ਕਰ ਰਿਹਾ ਐਵੇਂ ਆਕੜ ਆਕੜ ਕੇ ਨਾ ਤੁਰਿਆ ਕਰ ਬੰਦਿਆਂ ਵਰਗਾ ਬੰਦਾ ਹੀ ਹੈ ਅੱਗੇ ਜਾ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਬਾਟ ਕਾਹੇ ਨਹੀਂ ਆਇਆ ਤੂੰ ਕਿਸੇ ਹੋਰ ਰਸਤੇ ਆਉਂਦਾ ਜੇ ਤੂੰ ਕਹਿੰਦਾ ਮੈਂ ਬ੍ਰਾਹਮਣ ਬ੍ਰਾਹਮਣੀ ਦਾ ਜਾਇਆ ਤੇ ਕਹਿੰਦੇ ਕਿਸੇ ਹੋਰ ਰਾਹ ਆਉਣਾ ਸੀ ਉਸੇ ਰਾਹ ਤੂੰ ਆਇਆ ਜਿਹੜੇ ਰਾਹ ਸਾਰੀ ਦੁਨੀਆ ਆਉਂਦੀ ਹੈ ਸੰਸਾਰ ਜਿਹੜੇ ਰਾਹ ਆਉਂਦਾ ਹੈ ਉਸੇ ਰਾਹ ਤੂੰ ਆਇਆ ਅੱਗੇ ਸੁਣ ਲਓ ਤੁਮ ਕਤ ਬ੍ਰਾਹਮਣ ਹਮ ਕਤ ਸੂਤ ਹਮ ਕਤ ਲੋਹੂ ਤੁਮ ਕਤ ਦੂਤ ਤੂੰ ਕਿਵੇਂ ਬ੍ਰਾਹਮਣ ਬਣ ਗਿਆ ਅਸੀਂ ਕਿਵੇਂ ਸ਼ੂਦਰ ਬਣ ਗਏ ਸਾਡੇ ਅੰਦਰ ਖੂਨ ਦੌੜਦਾ ਲੋਹੂ ਖੂਨ ਤੇ ਤੇਰੇ ਅੰਦਰ ਦੁੱਧ ਨਹੀਂ ਦੌੜਦਾ ਇੱਕੋ ਜਿਹਾ ਹੀ ਹੈ ਦੋਨਾਂ ਦੇ ਵਿੱਚ ਇੱਕੋ ਜਿਹਾ ਹੀ ਹੈ ਅੱਗੇ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ ਕਹਿੰਦੇ ਅਸੀਂ ਤੇ ਬ੍ਰਾਹਮਣ ਉਹਨੂੰ ਮੰਨਦੇ ਹਾਂ ਜਿਹੜਾ ਬ੍ਰਹਮ ਦੀ ਵਿਚਾਰ ਕਰੇ ਅਸੀਂ ਬ੍ਰਾਹਮਣ ਉਹਨੂੰ ਮੰਨਦੇ ਹਾਂ ਜਿਹੜਾ ਸੱਚ ਦੀ ਵਿਚਾਰ ਕਰੇ ਏਦਾਂ